ਹਾਂਜੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਇੱਥੇ 2 ਸਾਲਾਂ ਬਾਅਦ ਆਪਾਂ ਅੰਕੁਰ ਦੇ ਨਾਲ ਫੇਰ ਦੁਬਾਰਾ ਬੈਠੇ ਹਾਂ ਅਤੇ ਅੰਕੁਰ ਨੂੰ ਅਸੀਂ ਇੱਥੇ ਮੋਂਟਰੀਅਲ ਦੇ ਵਿੱਚ ਲੈਸਟਰ ਬੀ ਪੀਅਰਸਨ ਵੋਕੇਸ਼ਨਲ ਕਾਲਜ ਦੇ ਵਿੱਚ ਐਡਮਿਸ਼ਨ ਕਰਾਇਆ ਸੀਗਾ ਅਕਾਊਂਟਿੰਗ ਦੇ ਪ੍ਰੋਗਰਾਮ 'ਚ, ਜਿਹਦੇ 12 ਪੁਆਇੰਟ ਸੀਗੇ ਪੀ ਆਰ ਦੇ ਲਈ। ਅਤੇ ਹੁਣ 2 ਸਾਲਾਂ ਦੇ ਅੰਦਰ ਅੰਦਰ ਹੀ ਅੰਕੁਰ ਨੂੰ ਸੀ ਐੱਸ ਕਿਊ ਮਿਲ ਗਿਆ। ਅਤੇ ਤੁਸੀਂ ਬਾਕੀ ਆਪਾਂ ਅੰਕੁਰ ਜੀ, ਕਿੱਦਾਂ ਰਿਹਾ ਇੱਥੇ ਮੋਂਟਰੀਅਲ ਦਾ ਤੁਹਾਡਾ ਸਫ਼ਰ? ਮੈਨੂੰ ਅੱਜ ਵੀ ਦਿਨ ਯਾਦ ਹੈ ਜਦੋਂ ਮੈਂ ਪਹਿਲੇ ਦਿਨ ਇੰਡੀਆ ਤੋਂ ਆਇਆ ਸੀ, ਡਾਇਰੈਕਟ ਤੁਹਾਡੇ ਆਫਿਸ ਆਇਆ। ਤੁਸੀਂ ਪਹਿਲੇ ਦਿਨ ਹੀ ਕਿਹਾ ਕਿ ਇਹਨੂੰ ਲੈਸਟਰ ਬੀ ਪੀਅਰਸਨ 'ਚ ਐਡਮਿਸ਼ਨ ਕਰਵਾਉਣੀ ਹੈ। ਠੀਕ ਹੈ, ਕਿ ਪੀ ਆਰ ਦਾ ਸਕੋਪ ਹੈ ਉੱਥੇ 100%। ਅਤੇ ਆਈ ਥਿੰਕ ਨੈਕਸਟ ਵੀਕ ਹੀ ਮੈਂ ਸ਼ੈਰੀਗਨ ਤੋਂ ਵਿਦਡਰਾਅ ਕਰ ਲਿਆ ਸੀ ਅਤੇ ਲੈਸਟਰ ਬੀ ਪੀਅਰਸਨ 'ਚ ਐਡਮਿਸ਼ਨ ਕਰ ਲਈ। ਕਿੱਦਾਂ ਦਾ ਸਫ਼ਰ ਹੈ ਇਹ ਲੈਸਟਰ ਬੀ ਦਾ? ਵਧੀਆ ਲੱਗਿਆ ਕਾਲਜ ਵਿੱਚ ਜੋ ਪੜ੍ਹਾਇਆ? ਇਹਨਾਂ ਨੇ ਕੋਈ ਜੌਬ ਮਿਲੀ ਤੁਹਾਨੂੰ ਉਹਦੇ ਨਾਲ ਰਿਲੇਟਡ? ਯਾ, ਸਟੱਡੀ ਬਹੁਤ ਈਜ਼ੀ ਸੀ। 8-9 to 3 ਕਲਾਸਿਸ, ਦੈਨ ਯੂ ਕੈਨ ਡੂ ਯੋਰ ਜੋਬ ਇਨ ਦਾ ਈਵਨਿੰਗ। ਬਹੁਤ ਵਧੀਆ ਰਿਹਾ ਸਫ਼ਰ, ਸਟੱਡੀ ਆਪਾਂ ਪੂਰੇ ਟਾਈਮ ਸਿਰ ਕੰਪਲੀਟ ਕਰ ਲਈ। ਠੀਕ ਹੈ, ਨਾਲੇ ਕੋਪ ਸੀ ਉਹਦੇ ਵਿੱਚ 3 ਵੀਕਸ ਦੀ, ਕੋਪ ਕੀਤੀ। ਕੋਪ ਦੇ ਡਿਊਰਿੰਗ ਹੀ ਮੈਨੂੰ ਜੋਬ ਮਿਲ ਗਈ ਉੱਥੇ ਸੇਮ। ਅਤੇ ਹੁਣ ਅੱਜ ਮੇਰੀ ਲਾਸਟ ਵੀਕ ਇੰਟਰਵਿਊ ਸੀ ਸੀ ਐੱਸ ਕਿਊ ਦੀ। ਠੀਕ ਹੈ, ਉਹਦੇ ਬੇਸ 'ਤੇ ਮੈਨੂੰ ਸੀ ਐੱਸ ਕਿਊ ਮਿਲਿਆ। ਠੀਕ ਹੈ, ਆਪਾਂ ਸਭ ਤੋਂ ਪਹਿਲਾਂ ਇੱਕ ਹੁਣ ਮੈਨੂੰ ਚੀਜ਼ ਦੱਸੋ, ਸੀ ਜਿਹੜਾ ਸਭ ਤੋਂ ਵੱਡਾ ਸਾਡੇ ਭੁਲੇਖਾ ਹੈ, ਜਿਹੜਾ ਜਾਂ ਆਪਣੇ ਕੰਸਲਟੈਂਟ ਜਾਂ ਏਜੰਟ, ਇਹ ਇੱਕ ਬੱਚੇ ਦੇ ਮਨ 'ਚ ਸਿੱਧਾ ਹੀ ਪਾ ਦਿੰਦੇ, ਮਾਉਂਟੇਨ ਲਾ ਚੱਲੀਏ ਨਹੀਂ ਤਾਂ ਉੱਥੇ ਫ੍ਰੈਂਚ ਨਾ ਮਰ ਜਾਓਗੇ ਜੇ ਕੁਛ ਹੋ ਜਾਊਗਾ। ਕੀ ਹੋਇਆ ਇੱਦਾਂ ਦਾ? ਕੋਈ ਆਫਿਸਰ ਨੇ ਕੁਛ ਕਿਹਾ ਤੁਹਾਨੂੰ? ਕੋਈ ਕੀ ਤੁਹਾਡੀ ਫ੍ਰੈਂਚ 'ਚ ਇੰਟਰਵਿਊ ਹੋਈ ਉੱਥੇ? ਫ੍ਰੈਂਚ ਬੇਸਿਕਲੀ ਆਪਾਂ ਆਪਣੇ ਕੋਰਸ ਦੇ ਵਿੱਚ 2 ਮੋਡਿਊਲ ਕੀਤੇ, ਉਹ ਵੀ ਜਨਰਲ ਟੈਲੀਫੋਨਿਕ ਕਨਵਰਸੇਸ਼ਨ ਸੀ। ਠੀਕ ਹੈ ਜੀ, ਬੇਸਿਕ ਫ੍ਰੈਂਚ ਸਿੱਖੀ ਉੱਥੇ, ਮਤਲਬ ਗ੍ਰੀਟਿੰਗਸ, ਹੈਲੋ, ਹਾਏ। ਠੀਕ ਜੀ, ਅਤੇ ਅੱਗੇ ਇੰਟਰਵਿਊ ਦੇ ਵਿੱਚ ਡਰ ਸੀ ਕਿ ਮਤਲਬ ਇੰਟਰਵਿਊ ਫ੍ਰੈਂਚ ਵਿੱਚ ਸਟਾਰਟ ਕਰੇਗਾ, ਬਟ ਮੈਂ ਥੋੜ੍ਹੀ ਫ੍ਰੈਂਚ ਪੜ੍ਹ ਕੇ ਗਿਆ, ਹਾਊ ਟੂ ਗ੍ਰੀਟ, ਹੈਲੋ ਹਾਏ ਕਰਨਾ ਸਿੱਖਿਆ। ਦੈਨ ਮੈਂ ਉਹਨੂੰ ਕਿਹਾ, ਉਹ ਫ੍ਰੈਂਚ ਵਿੱਚ ਸਟਾਰਟ ਹੋ ਗਿਆ ਜ਼ਿਆਦਾ, ਮੈਂ ਉਹਨੂੰ ਕਿਹਾ ਕਿ ਆਈ ਕੈਂਟ ਸਪੀਕ ਫ੍ਰੈਂਚ ਟੂ ਮੱਚ। ਠੀਕ ਹੈ ਜੀ, ਦੈਨ ਹੀ ਟੋਲਡ ਮੀ ਆਰ ਯੂ ਕੰਫਰਟੇਬਲ ਇਨ ਇੰਗਲਿਸ਼, ਯਾ, ਦੈਨ ਆਈ ਟੋਲਡ ਯਾ, ਦੈਨ ਹੀ ਸਟਾਰਟ ਇਨ ਇੰਗਲਿਸ਼। ਠੀਕ ਹੈ, ਤੇ ਕੋਈ ਉਹਨੇ ਕੋਈ ਇੰਗਲਿਸ਼ ਦੀ ਸਾਰੀ ਚਲੇ ਗਈ ਫ੍ਰੈਂਚ ਦੇ? ਉਹਨੇ ਕੀ ਪੁੱਛਿਆ ਉਹਦੇ ਵਿੱਚ? ਕਿਹਾ ਵੀ ਜਨਰਲ, ਪਹਿਲੇ ਤਾਂ ਉਹਨੇ ਮੇਰਾ ਡਾਕੂਮੈਂਟ, ਪਾਸਪੋਰਟ, ਵਰਕ ਪਰਮਿਟ, ਦੋ ਚੀਜ਼ਾਂ ਪੁੱਛੀਆਂ। ਉਹ ਦਿਖਾਉਣ ਤੋਂ ਬਾਅਦ ਉਹਨੇ ਮੈਨੂੰ ਫਸਟ ਕੁਐਸਚਨ ਸੀ, ਵਾਈ ਡੂ ਯੂ ਚੂਜ਼ ਕਿਊਬੈਕ, ਅਤੇ ਉਹ ਆਨਸਰ ਦਿੱਤਾ ਸੀ ਮੈਂ। ਫਿਰ ਉਹਨੇ ਮੈਨੂੰ ਆਪਣੇ ਜੋਬਸ ਬਾਰੇ ਪੁੱਛਿਆ, ਮੇਰੀ ਕੀ ਜੋਬਸ ਕਰ ਰਹੇ ਹਾਂ। ਠੀਕ ਹੈ, ਮੈਂ 2 ਜੋਬਸ ਕਰ ਰਿਹਾ ਸੀ, ਅਕਾਊਂਟਿੰਗ ਦੀ ਅਤੇ ਸ਼ਾਮ ਦੀ ਈਵਨਿੰਗ ਦੀ। ਠੀਕ, ਤੁਹਾਨੂੰ ਅਕਾਊਂਟਿੰਗ ਤੋਂ ਬਾਅਦ ਅਕਾਊਂਟਿੰਗ ਦੇ ਪ੍ਰੋਫੈਸ਼ਨ ਦੇ ਵਿੱਚ ਹੀ ਜੋਬ ਮਿਲ ਗਈ? ਯਾ। ਅਤੇ ਕਿੰਨੇ ਕੁ ਕਿਹੜੇ ਕੀ ਪੋਜੀਸ਼ਨ ਹੈ ਸਾਡੀ ਅਕਾਊਂਟਿੰਗ ਦੇ ਵਿੱਚ, ਕੀ ਤਰ੍ਹਾਂ ਟਾਈਟਲ ਮਿਲਿਆ ਹੋਇਆ ਤੁਹਾਨੂੰ ਇਸ ਟਾਈਮ 'ਤੇ, ਕੀ ਕੰਮ ਕਰਦੇ ਪਏ? ਇਸ ਟਾਈਮ 'ਤੇ ਮੈਂ ਬੁੱਕ ਕੀਪਰ, ਐਜ਼ ਅ ਬੁੱਕ ਕੀਪਰ ਕਰ ਰਿਹਾ ਜੋਬ। ਠੀਕ ਜੀ, ਅਤੇ ਬਾਕੀ ਜੋ ਵੀ ਹੈ, ਡਾਟਾ ਐਂਟਰੀ ਹੋ ਗਈ, ਟ੍ਰਾਇਲ ਬੈਲੈਂਸ, ਐਵਰੀਥਿੰਗ ਜੋ ਵੀ ਹੈ ਰਿਲੇਟਿਡ ਹੋਏ ਅਕਾਊਂਟਿੰਗ ਦਾ ਸਾਰਾ। ਤੁਸੀਂ ਇੱਕ ਹੁਣ 12 ਪੁਆਇੰਟ ਦੇ ਕੋਰਸ ਵਿੱਚ ਸੀਗੇ, ਜਿਹੜੇ ਹੁਣ ਬੱਚੇ 16 ਪੁਆਇੰਟ ਦਾ ਕੋਰਸ ਕਰਦੇ ਪਏ ਕੰਪਿਊਟਿੰਗ ਸਪੋਰਟ ਨੂੰ, ਜਿਹਦਾ ਹੁਣ ਆਪਾਂ ਸਭ ਤੋਂ ਜ਼ਿਆਦਾ ਕਰ ਰਹੇ ਹਾਂ, ਕੀ ਲੱਗਦਾ ਪਿਆ ਉਹਨਾਂ ਨੂੰ? ਕੋਈ ਦਿੱਕਤ ਆਉਣ ਦੀ ਉਮੀਦ ਹੈਗੀ ਕਿ ਬਿਲਕੁਲ ਬਹੁਤ ਵਧੀਆ ਚੱਲ ਰਿਹਾ? ਡਿਪੈਂਡ ਕਰਦਾ ਉਹਨਾਂ ਦਾ ਪੁਆਇੰਟਸ ਅਗਰ ਹੋ ਰਹੇ ਉੱਥੇ ਹੀ ਪੂਰੇ ਹੋ ਜਾਂਦੇ ਆ। ਠੀਕ, ਫਿਰ ਉਹਨੂੰ ਅੱਗੇ ਕਰਨ ਦੀ ਲੋੜ ਨਹੀਂ ਹੈਗੀ ਸਟੂਡੈਂਟ ਨੂੰ। ਪੀ ਆਰ ਦਾ ਕੋਈ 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 ਦਿੱਕਤ ਤਾਂ ਨਹੀਂ ਆਈ ਤੁਹਾਨੂੰ ਇਸ ਚੀਜ਼ ਦੇ ਵਿੱਚ? ਕੋਈ ਮਨ 'ਚ ਡਰ ਤਾਂ ਦੇਖੋ ਜਿੰਨਾ ਚਿਰ ਕਿਸੇ ਦੀ ਆ ਰਹੀ ਹੈ, ਭਾਵੇਂ ਕਿਸੇ ਵੀ ਕੈਨੇਡਾ ਦੇ ਸ਼ਹਿਰ 'ਚ ਬੈਠਾ ਆ, ਪ੍ਰੋਬਲਮ ਆਉਣੀ ਆ ਜਿੰਨਾ ਚਿਰ ਹੱਥ 'ਚ ਕਾਗਜ਼ ਨਹੀਂ। ਦੇਖੋ ਜੀ, ਹੱਥ 'ਚ ਕਾਗਜ਼ ਆਉਂਦੇ ਫਿਰ ਬੰਦੇ ਦੇ ਮਨ ਨੂੰ ਤਸੱਲੀ ਹੁੰਦੀ ਕਿ ਹਾਂਜੀ ਸਾਰਾ ਕੁਝ ਪੂਰਾ ਹੋ ਗਿਆ। ਉਹ ਤੇ ਹਰ ਪ੍ਰੋਵਿੰਸ 'ਚ ਫਿਰ ਪੰਗਾ ਹੀ ਹੈ, ਮਤਲਬ ਹਰ ਰੂਲਸ ਚੇਂਜ ਹੋ ਰਹੇ ਡੇ ਬਾਈ ਡੇ। ਬਿਲਕੁਲ, ਜਿੰਨੀ ਦੇਰ ਤੁਹਾਨੂੰ ਖੁਦ ਨੂੰ ਨਹੀਂ ਮਿਲਦਾ ਉਹਨੇ ਦਾ ਤੁਸੀਂ ਕਿਸੇ ਤਸੱਲੀ ਨਹੀਂ। ਜਦੋਂ ਇੱਕ ਵਾਰੀ ਕਾਗਜ਼ ਮਿਲ ਜਾਂਦਾ ਫਿਰ ਤਾਂ ਬੰਦਾ ਕਹਿੰਦਾ ਯਾਰ ਕੁਝ ਵੀ ਨਹੀਂ ਸੀ। ਹਾਂਜੀ, ਠੀਕ। ਤੇ ਬਾਕੀ ਐਮਪਲੋਇਰ ਨੇ ਤੁਹਾਡੇ ਇੱਥੇ ਜਿਹੜੇ ਕਿੱਦਾਂ ਜੋਬ ਜੂ ਦੇ ਵਿੱਚ ਵਧੀਆ ਚੰਗੇ ਐਮਪਲੋਇਰ ਜਿੱਥੇ ਕੰਮ ਕੀਤਾ ਤੁਸੀਂ ਅੱਜ ਤੱਕ?
ਇੱਕ ਤਾਂ ਪਾਕਿਸਤਾਨ ਸੀ ਜਿੱਥੇ ਮੈਂ ਬੁੱਕ ਕੀਪਿੰਗ ਦਾ ਕਰ ਰਿਹਾ ਸੀ। ਠੀਕ ਜੀ। ਇੱਕ ਤਾਂ ਘੋੜਿਆਂ ਦੀ ਕੰਪਨੀ ਆ। ਠੀਕ ਜੀ। ਟਰਾਂਸਪੋਰਟ ਕੰਪਨੀ ਤੋਂ ਆਊਂਗਾ ਮੈਂ ਇੰਪਲੋਏ, ਆਪਣਾ ਐਕਸਪੀਰੀਅੰਸ ਲੈਟਰ ਲਈ, ਸੈਲਰੀ ਸਲਿਪਸ ਲਈ। ਤੇ ਆਪਣੇ ਜਿਹੜਾ ਤੁਹਾਡਾ ਇੱਥੇ ਜੌਬ ਦਾ ਰਿਹਾ ਆ, ਠੀਕ ਹੈ, ਅੱਗੇ ਹੁਣ ਤੁਸੀਂ ਇੱਥੋਂ ਮਾਉਂਟੇ ਤੋਂ ਮੂਵ ਹੋਣਾ ਚਾਹੋਗੇ ਕਿ ਇੱਥੇ ਰਹਿਣਾ ਚਾਹੋਗੇ? ਦੇਖੋ ਪਹਿਲੇ ਪਲਾਨ ਸੀ ਮੂਵ ਹੋਣ ਦਾ, ਬਟ ਹੁਣ ਜੌਬਸ ਹੈਗੀਆਂ ਇੱਥੇ। ਬਾਕੀ ਮੋਂਟਰੀਅਲ ਚੀਪ ਸਿਟੀ ਐਜ਼ ਕੰਪੇਅਰ ਟੂ ਅਦਰ, ਇਫ ਯੂ ਕੰਪੇਅਰ ਟੂ ਟੋਰਾਂਟੋ, ਵੈਨਕੂਵਰ। ਇੰਸ਼ੋਰੈਂਸ ਸਸਤੀ ਸਭ ਤੋਂ ਪਹਿਲਾਂ ਤਾਂ ਕਾਰ ਦੀ, ਈਜ਼ੀਲੀ ਅਫੋਰਡ ਕਰ ਸਕਦੇ ਤੁਸੀਂ। ਬਾਕੀ ਟੈਕਸ ਜ਼ਿਆਦਾ ਹੈ, ਉਹ ਡਜ਼ਨਟ ਮੈਟਰ ਇੰਨਾ, ਬਾਕੀ ਕਵਰ ਹੋ ਜਾਂਦੀ ਆ, ਇਨਕਮ ਜ਼ਿਆਦਾ। ਤੇ ਆਪਾਂ ਨੂੰ ਇੱਕ ਦੱਸੋ ਕਿ ਕਿਹੜੀ ਤਰੀਕ ਨੂੰ ਤੁਸੀਂ ਇੰਡੀਆ ਤੋਂ ਆਏ ਸੀਗੇ? ਮੈਂ ਆਇਆ ਸੀ 14th August। ਠੀਕ ਹੈ। ਤੇ ਪੱਕੇ 14th August 2012 ਵਿੱਚ ਮੈਂ, ਮੇਰੀ ਇੰਟਰਵਿਊ ਸੀ 13th August 2014 ਚ। ਤੇ ਮਤਲਬ ਪੂਰਾ 2 ਸਾਲ ਤੋਂ 1 ਦਿਨ ਪਹਿਲਾਂ ਹੀ ਪੱਕੇ ਹੋ ਗਿਆ। ਠੀਕ ਹੈ। ਤੇ ਇੱਥੇ ਵਰਕ ਪਰਮਿਟ ਮਿਲਿਆ ਤੁਹਾਨੂੰ ਪੜ੍ਹ ਕੇ? ਵਰਕ ਪਰਮਿਟ ਮਿਲਿਆ, ਫਿਰ ਮੈਂ ਕਿੰਨੇ ਚਿਰ ਦਾ ਵਰਕ ਪਰਮਿਟ ਆਇਆ ਪੜ੍ਹ ਕੇ? ਮੈਨੂੰ 3 ਸਾਲ ਦਾ ਵਰਕ ਪਰਮਿਟ ਮਿਲਿਆ। ਠੀਕ ਜੀ। ਤੇ ਹੋਰ ਬਾਕੀ ਕੋਈ ਜਿਹੜੇ ਨਵੇਂ ਨਿਆਣੇ ਆਉਂਦੇ ਪਏ ਆ ਉੱਥੋਂ ਇੰਡੀਆ ਤੋਂ, ਉਹਨਾਂ ਦੇ ਬਾਰੇ ਤੁਸੀਂ ਕੁਝ, ਤੁਸੀਂ ਮੋਂਟਰੀਅਲ ਦੇ ਬਾਰੇ ਉਹਨੂੰ ਕਹੋਗੇ, ਸੁਜੈਸਟ ਕਰੋਗੇ ਕਿ ਹਾਂ ਵੀ ਇੱਥੇ ਆਉਣਾ ਸਹੀ ਰਿਹਾ? ਕਿਉਂਕਿ 2 ਸਾਲ 'ਚ ਮੈਨੂੰ ਇੰਨਾ ਕੁ ਪਤਾ ਕਿ ਕੈਨੇਡਾ ਦੇ ਹੋਰ ਕਿਸੇ ਪਾਸੇ ਦਾ ਕੋਈ ਪੱਕੇ ਹੁੰਦਾ ਕੋਈ ਰਾਹ ਨਹੀਂ। ਦੇਖੋ ਪਹਿਲੀ ਗੱਲ ਤਾਂ ਤੁਹਾਡਾ 2 ਸਾਲ ਦਾ ਕੋਰਸ ਹੀ ਹੈ, ਉਹੀ 16 ਮਹੀਨੇ ਜੋ ਹੈਗਾ। 16 ਮਹੀਨੇ, ਅਗਰ ਕੋਈ ਪੂਰਾ ਨਹੀਂ ਕਰ ਪਾਉਂਦਾ ਉਹਨੂੰ 2 ਸਾਲ ਲੱਗ ਜਾਣਗੇ। ਬਿਲਕੁਲ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਕਿ ਅਗਰ ਤੈਨੂੰ 2 ਸਾਲ ਦੇ ਵਿੱਚ ਸਟੱਡੀ ਦੇ ਡਿਊਰਿੰਗ PR ਮਿਲ ਰਹੀ ਹੈ। ਬਿਲਕੁਲ। ਹੋਰ ਕੋਈ ਪ੍ਰੋਵਿੰਸ ਨਹੀਂ ਹੈਗੀ, ਔਰ ਅਗਰ ਤੁਸੀਂ ਟੋਰਾਂਟੋ ਰਹਿੰਦੇ ਹੋ ਤਾਂ ਪਹਿਲੀ ਗੱਲ ਕੋਈ ਵੀ ਬੇਸਮੈਂਟ ਲਵੋਗੇ $1000 ਦੀ ਲੈਣੀ ਪਏਗੀ ਤੁਹਾਨੂੰ। ਬਿਲਕੁਲ ਜੀ। ਇੱਥੇ $700 ਦਾ ਅਪਾਰਟਮੈਂਟ ਮਿਲ ਜਾਂਦਾ ਈਜ਼ੀਲੀ, ਕਾਫੀ ਵੱਡਾ ਅਪਾਰਟਮੈਂਟ ਵੀ ਜਿਹੜਾ ਹੈਗਾ, ਬੇਸਮੈਂਟ ਦੇ ਵਿੱਚ ਰਹਿੰਦਾ, ਕੋਈ ਦਿਨ ਦਾ ਪਤਾ ਨਹੀਂ ਚੱਲਦਾ। ਬਿਲਕੁਲ। ਇੱਥੇ ਦਿਨ ਦਾ ਪਤਾ ਚੱਲਦਾ, ਸ਼ਾਂਤ ਸਿਟੀ ਹੈ। ਸਹੀ। ਬਾਕੀ ਸਾਰੀ ਇੰਡੀਅਨ ਕਮਿਊਨਿਟੀ ਹੈਗੀ ਇੱਥੇ, ਸਾਰੇ ਗੁਰਦੁਆਰੇ ਨੇ, ਮੰਦਿਰ ਹੈ, ਸਾਰੇ ਹੈਗੇ ਇੱਥੇ ਜੀ। ਠੀਕ ਹੈ। ਕਰ ਕੇ ਤੁਹਾਨੂੰ ਬਹੁਤ ਸੋਹਣਾ ਵਧੀਆ ਲੱਗਿਆ ਇੱਥੇ, ਕੀ ਵਿਊ ਕਹੋਗੇ ਤੁਸੀਂ? ਦੇਖੋ ਮੈਂ ਟੋਰਾਂਟੋ ਜ਼ਿਆਦਾ ਦੇਰ ਰਿਹਾ ਵੀ ਨਹੀਂ ਹੈ, 10-15 ਦਿਨ ਰਿਹਾ, ਬਟ ਤੁਹਾਡੇ ਨਾਲ ਦੇ ਰਹੇ ਹੋਇਆ, ਸ਼ਾਂਤ ਸਿਟੀ ਹੈ। ਬਾਕੀ ਫ੍ਰੈਂਚ ਗੋਰੇ ਹੈਲਪ ਕਰਦੇ ਨੇ। ਠੀਕ ਹੈ। ਪੂਰੇ ਜਿੱਥੇ ਤੁਹਾਨੂੰ ਜ਼ਰੂਰਤ ਹੈ। ਅਤੇ ਮੈਂ ਤਾਂ ਇਹ ਸੁਜੈਸਟ ਕਰਾਂਗਾ ਅਗਰ ਕਿਸੇ ਨੇ ਆਉਣਾ ਮੋਂਟਰੀਅਲ, ਬਹੁਤ ਵਧੀਆ ਸਿਟੀ ਹੈ, ਸ਼ਾਂਤ। ਤੇ ਪੱਕੇ ਹੋਣ ਦਾ ਸਭ ਤੋਂ ਸੌਖਾ ਤਰੀਕਾ, ਸਭ ਤੋਂ ਵਧੀਆ ਤਰੀਕਾ। ਤੇ ਆਪ ਇੱਕ ਮਿੰਟ, ਚੀਜ਼ ਛੋਟੀ ਜਿਹੀ ਹੋਰ ਪੁੱਛਣੀ ਕਿ ਆਪਾਂ PR ਦੀ ਫਾਈਲ ਕਦੋਂ ਲਾਈ ਸੀਗੀ? ਮੈਂ PR ਦੀ ਫਾਈਲ ਜਦੋਂ ਮੇਰਾ ਹਾਫ ਕੋਰਸ ਖਤਮ ਹੋ ਗਿਆ ਸੀ, 2 ਸਮੈਸਟਰ, ਉਦੋਂ ਲਗਾਤੀ ਸੀ, ਲਾਸਟ ਈਅਰ ਜੁਲਾਈ ਐਂਡ ਦੇ ਵਿੱਚ ਲਗਾਈ ਸੀ। ਤੇ ਫਾਈਲ ਨੰਬਰ ਕਦੋਂ ਆਇਆ ਸੀ? ਫਾਈਲ ਨੰਬਰ ਮੇਰਾ ਆਇਆ ਸੀ ਦਸੰਬਰ ਦੇ ਵਿੱਚ, ਤੇ ਮੈਨੂੰ ਜਿਹੜੀ ਮੇਰੀ ਫਾਈਲ ਸਿਲੈਕਸ਼ਨ ਦੀ ਡੇਟ ਆਈ ਉਹ July 27th ਆਈ। ਠੀਕ ਹੈ। ਇੰਟਰਵਿਊ ਦੀ ਡੇਟ ਆਈ 14th 13th August, ਬਟ ਜਿਹੜੀ ਇੰਟਰਵਿਊ ਸਿਲੈਕਸ਼ਨ ਦੀ ਆ ਗਈ ਸੀ ਡੇਟ ਕਿ ਤੁਹਾਡੀ ਇੰਟਰਵਿਊ ਇਸ ਦਿਨ ਹੈ, ਉਹ ਆਈ ਸੀ 1st August ਨੂੰ। ਫਿਰ ਇਹਦਾ ਮਤਲਬ ਕਿ ਤੁਸੀਂ 21 ਮਹੀਨੇ ਆਪਾਂ ਨੂੰ ਕਹਿ ਸਕਦੇ ਕਿ ਲੱਗੇ ਮੈਕਸੀਮਮ? ਹਾਂਜੀ। ਠੀਕ ਹੈ ਜੀ, ਸ਼ੁਕਰੀਆ ਅੰਕਲ। ਫਿਰ ਦੁਬਾਰਾ ਤੁਸੀਂ ਇੱਕ ਵਾਰੀ ਹੁਣ ਮੁੜ ਕੇ ਇੰਡੀਆ ਤੋਂ ਵਿਆਹ ਵੀ ਕਰਾ ਕੇ ਆਓ, ਫਿਰ ਬਾਕੀ ਦੀ ਇੰਟਰਵਿਊ ਫੇਰ ਕਰਾਂਗੇ ਕਿ ਹਾਂ ਵੀ ਕਿੱਦਾਂ ਦਾ ਤੁਹਾਡਾ ਰਿਹਾ ਮਾਹੌਲ। ਇਹ ਜੀ ਸਨ ਸਾਡੇ ਅੰਕਲ ਮਹਾਜਨ ਜੀ, ਅਤੇ ਹੁਣੇ ਰੀਸੈਂਟਲੀ ਪੱਕੇ ਹੋਏ, 2 ਸਾਲ ਦੇ ਅੰਦਰ ਅੰਦਰ ਕਹਿੰਦੇ ਇੱਥੇ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੇ PR ਦੀ ਫਾਈਲ ਲਾਈ, ਅਤੇ ਤੁਹਾਡੇ ਮੂਹਰੇ ਇੱਕ ਲਾਈਵ ਐਗਜ਼ਾਮਪਲ ਬੈਠੀ ਹੋਈ ਹੈ, ਜਿਹਨੂੰ ਅਸੀਂ ਵੀ 2 ਸਾਲ ਤੋਂ ਉਡੀਕਣ ਡੇ ਸੀ ਕਿ ਹਾਂ ਵੀ ਕਿਉਂਕਿ ਸਾਡਾ ਨਿਆਣਾ ਪੱਕਾ ਹੋਈਏ, ਅਤੇ ਅਸੀਂ ਉਹਨਾਂ ਨੂੰ ਤੁਹਾਡੇ ਮੂਹਰੇ ਲੈ ਕੇ ਆਈਏ ਕਿ ਇਹ ਚੀਜ਼ ਦਿਖਾਈਏ ਕਿ ਪ੍ਰੂਵ ਹੋ ਚੁੱਕਿਆ ਆ ਕਿ ਮੋਂਟਰੀਅਲ ਤੋਂ ਵਧੀਆ ਕੋਈ ਜਗ੍ਹਾ ਨਹੀਂ ਹੈਗੀ PR ਲੈਣ ਦੇ ਲਈ, ਜੇ ਤੁਸੀਂ PR ਪੁਆਇੰਟ ਆਫ ਵਿਊ ਨਾਲ ਸੋਚਦੇ ਪਏ ਆ। ਅਤੇ ਐਗਜ਼ਾਮਪਲ ਲਾਈਵ ਆ, ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਕੋਈ ਮਨ 'ਚ ਭੁਲੇਖਾ ਹੋਵੇ ਹੁਣ ਕਿਸੇ ਦਾ ਵੀ, ਯਾਰ ਸਟੂਡੈਂਟ ਨੂੰ ਇੱਥੇ 500 ਦੇ ਕਰੀਬ ਸਟੂਡੈਂਟ ਮੋਂਟਰੀਅਲ ਸਾਡਾ ਪਹੁੰਚ ਚੁੱਕਿਆ ਆ, ਆਪ ਉਹਨਾਂ ਨੂੰ ਪਰਸਨਲੀ ਆ ਕੇ ਮਿਲੋ,
ਫਿਰ ਡਿਸਾਈਡ ਕਰੋ ਕਿ ਹਾਂਜੀ ਕਿ ਮੋਂਟਰੀਅਲ ਦੇ ਵਿੱਚ ਪੜ੍ਹਨਾ ਚਾਹੀਦਾ ਕਿ ਨਹੀਂ। ਅਤੇ ਬਾਕੀ ਬਹੁਤ ਸ਼ੁਕਰੀਆ ਅੰਕੁਰ ਜੀ ਜੇ ਤੁਸੀਂ ਤੁਹਾਡੇ ਲਈ ਟਾਈਮ ਕੱਢਿਆ, ਅਤੇ ਆਪਾਂ ਹੁਣ ਇਹਨਾਂ ਨੂੰ ਖਾਸ ਇੱਥੇ ਇਸੇ ਇੰਟਰਵਿਊ ਦੇ ਲਈ ਆਏ ਸੀਗੇ ਟੋਰੋਂਟੋ ਤੋਂ ਮਿਲਣ, ਕਿ ਇਹਨਾਂ ਦੀ ਇੰਟਰਵਿਊ ਲਈਏ ਅਤੇ ਤੁਹਾਡੇ ਸਾਰਿਆਂ ਦੇ ਮੂਹਰੇ ਲੈ ਕੇ ਆਈਏ ਕਿ ਹਾਂਜੀ ਇੱਥੇ ਕੀ ਚੱਲਣ ਡਿਆ। ਨੋ ਡਾਊਟ ਕਿ ਪੂਰੇ ਕੈਨੇਡਾ ਦੇ ਕਾਲਜ ਵਧੀਆ ਆ, ਠੀਕ, ਪਰ ਤੁਸੀਂ ਕਾਰਨ ਕੀ ਹੈ, ਤੁਹਾਡੀ ਰਿਕੁਆਇਰਮੈਂਟ ਕੀ ਹੈ, ਉਹ ਆ ਕੇ ਇੱਕ ਵਾਰੀ ਸਾਡੇ ਨਾਲ ਡਿਸਕਸ ਕਰੋ, ਤਾਂ ਜੋ ਆਪਾਂ ਉਹਨਾਂ ਨੂੰ ਤੁਹਾਡੇ ਅਕੋਰਡਿੰਗ ਉਹਨਾਂ ਦੇ ਕਾਲਜਾਂ ਦੇ ਅਕੋਰਡਿੰਗ ਤੁਹਾਨੂੰ ਆਪਾਂ ਉੱਥੇ ਭੇਜੀਏ ਕਿ ਹਾਂ ਵੀ ਤੁਹਾਡੀ ਰਿਕੁਆਇਰਮੈਂਟ ਕੀ ਹੈ, ਉੱਥੇ ਭੇਜੀਏ ਕਿਹੜੇ ਕੋਰਸ ਕਿੱਥੇ ਚੱਲ ਰਿਹਾ ਕੀ ਹੈਗਾ, ਜਾਂ ਹਾਂਜੀ ਜੇ ਤੁਹਾਡੀ ਪ੍ਰਾਇਓਰਟੀ PR ਆ ਜਾਂ ਹੋਰ ਜਾਂ ਕੋਈ ਪਰਟੀਕੁਲਰ ਕੋਰਸ ਆ, ਆਪਾਂ ਤੁਹਾਨੂੰ ਹਰੇਕ ਕਾਲਜ ਦੇ ਵਿੱਚ ਐਡਮਿਸ਼ਨ ਕਰਵਾ ਕੇ ਦੇ ਸਕਦੇ ਹਾਂ। ਪਰ ਪਰਸਨਲੀ ਕਹੀਏ, ਮੈਂ ਵੀ ਐਜ਼ ਇੱਥੇ ਇੰਟਰਨੈਸ਼ਨਲ ਸਟੂਡੈਂਟ ਆਇਆ ਸੀਗਾ 2004 ਦੇ ਵਿੱਚ, ਪਰ ਇਹ ਹੈ ਕਿ ਸਭ ਤੋਂ ਜ਼ਰੂਰੀ ਚੀਜ਼ ਜੋ ਸਾਡੇ ਲਈ ਹੈਗੀ ਇੱਕ ਖਾਸ ਕਰਕੇ ਪੰਜਾਬੀ ਕਮਿਊਨਿਟੀ ਲਈ, ਉਹ ਹੈਗੀ ਕਿ ਆਪਾਂ ਪਹਿਲਾਂ ਪਰਮਾਨੈਂਟ ਰੈਜੀਡੈਂਸੀ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਆਪਾਂ ਦੇਖਿਆ ਜਾਵੇ ਕਿ ਸਾਡੇ ਕੋਲ ਨਾ ਕਿ ਕੋਈ ਇੰਨੀ ਇੰਡਸਟਰੀ ਆ ਕਿ ਆਪਾਂ ਇੱਥੋਂ ਆਪਾਂ ਪੜ੍ਹ ਕੇ ਜਾ ਕੇ ਉੱਥੇ ਸੈਟਲ ਹੋ ਸਕੀਏ। ਸੋ ਸਭ ਤੋਂ ਬੈਸਟ ਇਹ ਹੈ ਕਿ ਆਪਾਂ ਇੱਥੇ ਮੋਂਟਰੀਅਲ ਆਈਏ ਅਤੇ ਆਪਾਂ ਪੱਕੇ ਹੋਈਏ ਅਤੇ ਫਿਰ ਇੱਥੇ ਦੀ ਲਾਈਫ ਨੂੰ ਇੰਜੋਏ ਕਰੀਏ। ਥੈਂਕ ਯੂ ਜੀ।